चंदरो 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 लाओ चक्कर मैकल बोल बोल दिया था तो करिए शुरू ये थोड़ी कहना है बोल आंटी जी की नाम है तुम्हारा सोमा देवी केड़ी जगह रहंदे केड़ी कॉलोनी है ए खुशी क्लब किथे पेंदी ये खुशी निकले अब ए छोटी लादी है तो छोटी लादी है कि किन्ने दिन तो तड़े थे लेट नहीं आ रही 2 महीने तो ते किन्ने के तानू परेशानी आ रही इस संबंधी परेशानी असि आखो तो बीमार पे ने हार्ट दी परे प्रॉब्लम है मेनू खुद ए शुगर दी है ब्रेन दी प्रॉब्लम है होनी तो परे गर्मी च केड़ी प्रॉब्लम ने आना ही सानू खुद बीमार पे की कारण की है लाइट दा आ नहीं लाइट लाइट नहीं आ रही साडे धोखे नाल साडे नाल मकान करते साडे नाल इत्थे कहंदे आ कि लाइट भी हैगी बिजली भी हैगी सिवरेज भी से पई है सरकारी है सारा कुछ किन्ना क समा तुसी पहलो इत्थे जगह खरीदी सी सानू बने बनाए लिया सी किन्ना क समा हो गया सानू 5 महीने हो गए 17 मार्च नु असि आए उदो लाइट उडांदी सी जद लाइट आई थी पिछले पासे कुंडी लाई हुई थी जो हुण उस तो बाद कुंडी लाइट डिम होने लग गई फिर कुंडी बंद हो गई उत्थे ते तुसी हुण इस संबंधी डीलर नु शिकायत शिकूत कीती है असि बहुत शिकायत कीती ओ साडी सुनाई नहीं करदे पए की मांग करदे सरकार तो असि लाइट भी मांगदे आ पानी मांगदे इत्थे खुशी निकले बलादियां ਲੁਧਿਆਣਾ ਤੇ ਜਿਹੜੀ ਇਹ ਲਾਈਟ ਦੀ ਸਮੱਸਿਆ ਆ ਰਹੀ ਤੁਹਾਨੂੰ ਕਿੰਨੇ ਦਿਨ ਤੋਂ ਆ ਰਹੀ ਪਿੱਛੇ ਇਹ 2 ਮਹੀਨੇ ਹੋ ਚੱਲੇ ਆ ਤੇ ਔਰ ਕਾਫੀ ਟਾਈਮ ਤੋਂ ਅਸੀਂ ਇੱਦਾਂ ਆਪਣਾ ਸਮਾਂ ਗੁਜ਼ਾਰ ਰਹੇ ਹਾਂ ਔਰ ਇਸ ਸਮੇਂ ਦੇ ਵਿੱਚ ਨਾ ਕਿਸੇ ਸਰਕਾਰ ਨੇ ਸਾਡੀ ਕੋਈ ਸੁਣਵਾਈ ਕੀਤੀ ਹੈ ਨਾ ਕਿਸੇ ਡੀਲਰ ਨੇ ਆਪਣਾ ਹੱਥ ਵਧਾਇਆ ਸਾਡੇ ਵੱਲ ਔਰ ਮੇਰੀ ਕਾਫੀ ਮੰਗ ਇਹੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ ਔਰ ਜਿਹੜਾ ਵੀ ਇਹ ਕੰਮ ਹੋ ਰਿਹਾ ਹੈ ਇਹ ਅਸੀਂ ਕਾਫੀ ਅਕਨ ਤੋਂ ਬਾਅਦ ਕੀਤਾ ਹੈ ਔਰ ਨਹੀਂ ਇਹ खामियाजा कौन भुगतेगा ये बच्चे भुगतन गे कि ये बुजुर्ग लोग भुगतन गे जां असीं भुगतां गे असीं अपने कम्मां कार ते जा रहे हैं किस तरह जा रहे हैं किस हिसाब नाल इत्थे सर्वाइव कर रहे हैं बड़ा मुश्किल है अगली तुहाडी रणनीति की रहेगी हुण जेकर लाइट नहीं आंदी गर्मी दा दौर आ अगली रणनीति यही रहेगी डीसी दफ्तर ते भी बाहर ਅਸੀਂ ਆਪਣਾ ਰੋਜ਼ ਮਾਰਚ ਕੱਢਾਂਗੇ ਉਹ ਧਰਨਾ ਲੱਗੇਗਾ ਉੱਥੇ ਠੀਕ ਹੈ ਕੀ ਨਾਮ ਤੁਹਾਡਾ ਸੋਨੀਆ ਕਿਹੜੀ ਜਗ੍ਹਾ ਰਹਿੰਦੇ ਹੋ ਅਸੀਂ ਇੱਥੇ ਲਾਦੀਆਂ ਹੈ ਬੋਆਲ ਖੁਸ਼ੀ ਐਨਕਲੇਵ ਚ ਤੇ ਇਹਦੇ ਕੀ ਪ੍ਰੋਬਲਮ ਤੁਹਾਨੂੰ ਆ ਰਹੀ ਹੈ ਸਾਨੂੰ ਪਿਛੇ 2 ਮਹੀਨੇ ਤੋਂ ਨਾ ਲਾਈਟ ਮਿਲਦੀ ਪਈ ਹੈ ਨਾ ਪਾਣੀ ਮਿਲਦਾ ਪਿਆ ਤੇ ਜਦੋਂ ਤੁਸੀਂ ਜਗ੍ਹਾ ਲਈ ਸੀ ਉਦੋਂ ਲਾਈਟ ਪਾਣੀ ਸੀਗਾ ਉੱਥੇ ਸਭ ਕੁਝ ਆਂਦਾ ਸੀਗਾ ਸਾਨੂੰ ਆ ਖੰਬੇ ਦਿਖਾਏ ਗਏ ਸਾਨੂੰ ਸੀਵਰੇਜ ਦਿਖਾਏ ਗਏ ਸਾਰਾ ਕੁਝ ਇੱਥੇ ਸਾਰੀ ਸੁਵਿਧਾ ਹੈ ਪਰ ਬਾਅਦ ਵਿੱਚ ਹੌਲੀ ਹੌਲੀ ਕਰਦੇ ਕਰਦੇ ਪ੍ਰੋਬਲਮ ਆਣੀ ਸ਼ੁਰੂ ਹੋ ਗਈ ਜਦੋਂ ਅਸੀਂ ਕਹਿੰਦੇ ਸੀ ਹੋ ਜਾਏਗਾ ਸੋਲਵ ਹੋ ਜਾਏਗਾ ਪਰ ਕੁਝ ਨਹੀਂ ਹੋਇਆ ਬੱਚੇ ਦੀ ਪੜ੍ਹਾਈ ਕਿੱਦਾਂ ਚੱਲ ਰਹੀ ਹੈ ਬੱਚੇ ਇਸ ਤਰ੍ਹਾਂ ਹੀ ਹੈ ਰਾਤ ਨੂੰ ਨੀਂਦ ਨਹੀਂ ਆਉਂਦੀ ਪੂਰੀ ਰਾਤ ਗਰਮੀ ਦੇ ਵਿੱਚ ਸਾਰੇ ਬੱਚੇ ਛੋਟੇ ਛੋਟੇ ਬੱਚੇ ਹੈ ਵੱਡੇ ਬੱਚੇ ਸਕੂਲ ਜਾਣ ਵਾਲੇ ਹੈ ਉਹਨਾਂ ਦੀ ਕੋਈ ਨੀਂਦ ਨਹੀਂ ਪੂਰੀ ਹੁੰਦੀ ਪੜ੍ਹਾਈ ਤੇ ਪੂਰਾ ਅਸਰ ਪੈਂਦਾ ਪਿਆ ਪਿੱਛੇ ਅਗੋਂ ਪੇਪਰ ਪਹਿਲੇ ਹੋ ਕੇ ਗਏ ਨੇ ਹੁਣ ਅਗਲੇ ਪੇਪਰ ਆਉਣ ਵਾਲੇ ਜਿਸ ਤਰ੍ਹਾਂ ਤੁਸੀਂ ਦੱਸਿਆ 2 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਤੇ ਕਿਸ ਤਰ੍ਹਾਂ ਪਾਣੀ ਰੋਟੀ ਪਾਣੀ ਕਿੱਦਾਂ ਤੁਹਾਡਾ ਸਿਸਟਮ ਚੱਲਦਾ ਦਿਨੇ ਦਿਨੇ ਜਿੰਨਾ ਥੋੜਾ ਬੋਤਾ ਹੋ ਜਾਂਦਾ ਹੈ ਆਸੇ ਪਾਸੇ ਖੇਤ ਹੈ ਉਹਨਾਂ ਦੇ ਵੀ ਜਿਹੜੀਆਂ ਮੋਟਰਾਂ ਲੱਗੀਆਂ ਜਦੋਂ ਚਲਦੀਆਂ ਨੇ ਸਾਰੇ ਜਣੇ ਉੱਥੋਂ ਦੀ ਹੌਲੀ ਹੌਲੀ ਕਰਕੇ ਬਾਲਟੀ ਬਾਲਟੀ ਕਰਕੇ ਪਾਣੀ ਭਰ ਲੈਂਦੇ ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ ਅਸੀਂ ਮੰਗ ਕਰਦੇ ਹਾਂ ਅਸੀਂ ਇਨਸਾਨ ਆ ਸਾਨੂੰ ਇਨਸਾਨ ਸਮਝੋ ਸਾਨੂੰ ਲਾਈਟ ਪਾਣੀ ਜੋ ਸਾਡੀ ਬੇਸਿਕ ਨੀਡਸ ਹੈ ਸਾਡੀਆਂ ਉਹ ਪੂਰੀਆਂ ਕਰੋ ਨਾ ਸਾਨੂੰ ਇਨਸਾਨ ਤਾਂ ਸਮਝੋ ਅਸੀਂ ਹਰ ਪਾਸੇ ਅਸੀਂ ਮੰਗ ਕਰਕੇ ਦੇਖ ਲਈ ਸਾਰੇ ਪਾਸੇ ਅਸੀਂ ਮਤਲਬ ਇੰਨੀ ਰਿਕੁਐਸਟ ਕੀਤੀ ਹੈ ਸਾਡੀ ਕੋਈ ਡਿਮਾਂਡ ਕੁਝ ਨਹੀਂ ਸੁਣਦੇ ਨਹੀਂ ਐਮਐਲਏ ਸਾਹਿਬ ਕੋ ਗਏ ਤੁਸੀਂ ਹਾਂਜੀ ਅਸੀਂ ਉਹਨਾਂ ਦੇ ਬੰਦੇ ਆਏ ਉਹਨਾਂ ਦੇ ਬੰਦੇ ਆਏ ਸੀਗੇ ਉਹਨਾਂ ਨੇ ਵੀ ਕਿਹਾ ਲੈ ਸਾਡੇ ਹੱਥ 'ਚ ਕੁਝ ਨਹੀਂ ਹੈਗਾ ਕਿ ਤੁਸੀਂ ਇਹ ਤਖਤੀਆਂ ਵੀ ਲਾਈਆਂ ਹੋਈਆਂ ਅਸੀਂ ਬੰਦੇ ਨਹੀਂ ਅਸੀਂ ਬੰਦੇ ਆ ਜਾਨਵਰ ਨਹੀਂ ਉਹਨਾਂ ਨੇ ਸਾਨੂੰ ਜਾਨਵਰ ਹੀ ਸਮਝਿਆ
जिस हिसाब से सानू ट्रीट किया जाता पे उन्होंने सू जानवर ही समझ लिया साड़ी कलोनी इस तरह की असं कुत्तियां वास्ते भी रोटी पानी रखते हैं तो सानू उन्होंने वह भी नहीं समझते पे कि इन्हों पानी की लोड़ है ਤੁਹਾਡੇ ਸਾਹਮਣੇ ਹੈ ਕਿੰਨੀ ਗਰਮੀ ਪੈਂਦੀ ਪਈ ਇਸ ਵਾਰੀ ਰਿਕਾਰਡ ਟੁੱਟਿਆ ਜਿਹਨੇ ਤੁਹਾਨੂੰ ਕਲੋਨੀ ਚ ਵੇਚੀ ਆ ਤੇ ਉਹਨਾਂ ਨੂੰ ਤੁਸੀਂ ਕੀ ਕਹਿੰਦੇ ਸੀ ਕੋਈ ਮਿਲੇ ਮਿਲ ਤੁਸੀਂ ਉਹਨਾਂ ਨੂੰ ਹਾਂ ਅਸੀਂ ਮਿਲੇ ਆ ਅਸੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਜਾ ਕੇ ਮਿਲੇ ਉਹਨਾਂ ਦੇ ਘਰ ਦੇ ਅੱਗੇ ਜਾ ਕੇ ਅਸੀਂ ਇੱਕ ਜਣੇ ਦੇ ਜਾਣ ਘਰ ਦੇ ਬਾਹਰ ਜਾ ਕੇ ਬੈਠੇ ਆ ਸਿਰਫ ਗੱਲ ਕਰਨ ਵਾਸਤੇ ਕਰਦੇ ਕਰਦੇ ਉਹਨਾਂ ਨੇ ਆਫਿਸ ਬੰਦ ਕਰ ਦਿੱਤਾ ਫਿਰ ਸ਼ਟਰ ਡਾਊਨ ਕਰ ਦਿੱਤਾ ਕਰਦੇ ਕਰਦੇ ਥੋੜਾ ਸਾਰਿਆਂ ਨੂੰ ਗੁੱਸਾ ਆ ਗਿਆ ਬਈ ਅਸੀਂ ਮਿਲਣ ਆਏ ਆ ਕਮ ਸੇ ਕਮ ਸਾਨੂੰ ਮਿਲੋ ਤਾਂ ਸਹੀ ਨਾ ਫੋਨ ਅਟੈਂਡ ਕਰਦੇ ਪਏ ਨਾ ਕੁਝ ਕਰਦੇ ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ ਅਗਰ ਲੈਟ ਨਹੀਂ ਆਦੀ ਅਗਲੀ ਤੁਹਾਡੀ ਅਸੀਂ ਇਸ ਤਰ੍ਹਾਂ ਹੀ ਕੰਟੀਨਿਊ ਆਪਣਾ ਕਰਾਂਗੇ ਕਿਉਂਕਿ ਅਸੀਂ ਹਰ ਪਾਸੇ ਜਾ ਚੁੱਕੇ ਹਾਂ ਹੁਣ ਸਾਡੇ ਹੱਥ ਦੇ ਵਿੱਚ ਹੈ ਵੀ ਤੁਸੀਂ ਲੋਕ ਮੀਡੀਆ ਹੈ ਉਹ ਸਾਡਾ ਸਾਥ ਦੇਵੇ ਤੁਹਾਡੇ ਥਰੂ ਸਾਡੀ ਆਵਾਜ਼ ਉੱਪਰ ਸਰਕਾਰ ਤੱਕ ਪਹੁੰਚੇ ਵੀ ਸਾਨੂੰ ਇਨਸਾਨਾਂ ਵਾਂਗੂ ਟ੍ਰੀਟ ਕਰੋ ਸਾਡੀ ਬੇਸਿਕ ਨੀਡਸ ਤਾਂ ਸਾਨੂੰ ਦਿਓ ਸਾਡੀ ਕੀ ਗਲਤੀ ਵੀ ਅਸੀਂ ਆਪਣਾ ਪੈਸਾ ਪੈਸਾ ਜੋੜ ਕੇ ਅਸੀਂ ਆਪਣਾ ਘਰ ਬਣਾਇਆ ਠੀਕ ਹੈ ਆਂਟੀ ਜੀ ਕੀ ਨਾਮ ਹੈ ਤੁਹਾਡਾ ਸੋਮਾ ਦੇਵੀ ਕਿਹੜੀ ਜਗ੍ਹਾ ਰਹਿੰਦੇ ਹੋ ਕਿਹੜੀ ਕਲੋਨੀ ਹੈ लाओ चक्कर माइकल बोल बोलो बोलो और बोलो लाओ चक्कर माइकल बोल बोल दे 10 मिनट वीडियो बनाना छोटी छोटी 30 सेकंड 1 मिनट बोलो बोलो और बोलो आगे बढ़ो चलते रहो अलग के अंदर रहो चलते रहो अलग के अंदर रहो